इंटरेस्टिंग ही सवाल नाल ये है कि थोड़ी मजा ही आप वीडियो भी उसी है इसी तो सके नाल अस शेयर कर सके जड़ियां पहले फिर पैरां पार पई जो फिर आई जाने से लोग तेल ठको ठक कोई जाड़ी कोई कपड़े छपड़े होने कोई साफ की खोपा होना है कोई बुढ़िया ने खाने लिए चीजा कोई कपड़े ना जोड़ा आई कोई सी बेचू कोई बुढ़िया गिलास पाई होनी बेचू बाकी परना शरना होना आई आगे दाद आती पूरे चुका है पैसे पते वो ठीक सा जी देसी जा माहौल सा चाट जा कम रुकी जाना सा था इसे देखता है साहब हुआ कुछ अलग कुर्सी तुरी कुछ दुआ को त्रिया को क्या क्या बच्चा आपने उम्मीद है कि सारे ठीक ठाक हो सो अल्लाह ताला दी हिफ्ज़ो अमान च हो जैसा कि असं मुख्तलिफ शादियां जिहड़ा देसी शादियां होनियां रहियां असं मुख्तलिफ जगह पर वीडियो बनाने रहे और सुनाल शेयर करने रहे सारे की पहले सुनो बहुत बहुत शुक्रिया कि तुम साड़ियाँ वीडियो देखने हो लाइक करने हो और ज्यादा से ज्यादा खास करके अस तुम्हारे ये वीडियो जो बनाने जो बंदे साढ़े प्रदेश खास कर इंग्लैंड दुबई सऊदी अगर पिछले सारी जो वीडियो तकने और काफी ज्यादा खुशी का इजहार करने अस इस वजह थी अस एक शादी सी अपने ग्रां चा एक और निकी जी वीडियो बनाई उड़ा और तुम लोगों शेयर करी छोड़ा चूंकि सारे को सारे काफी सीनियर भाई और वसीम साहब ये बैठे अस इन्होंने को आज नहीं वीडियो थोड़ी इंटरेस्टिंग ही सवाल नाल ये है कि थोड़ी मजा ही आप वीडियो भी उसी है किसी तो सके नाल अस शेयर कर सके जड़ियां पहले शादियां होनी उसकी और किस तरीके नहीं उसकी और जड़ियां आजकल ने दौर भी जड़ियां शादियां हो रही ईवन ग्रां भी जड़ियां हो रही थोड़ियां अपडेटेड हैं असल नाल चूंकि भाई वसीम और मौजूद है भाई वसीम और तकरीबन ने शादी की वहां कितने साल हुई अस इन्हों को भी मजीद पूछता और नाल सारे को इधर लेफ्ट साइड पर भाई गुलशाद और भी मौजूद है ये भी है शादी कर सन अस इन्हों को पूछता कि पुराने देसी माहौल नाल कर सन या नवे देसी माहौल नाल कर सन सारे को मौजूद है भाई वसीम और इन्हों को अस पुछने कि जो साबका शादियां होनी सी जो मौजूदा शादियां हैं इन्हों क्या क्या फर्क आ और मजीद है कि इन्हें जो शादी की सी उसका किस तरीके का रस्म रिवाज था और जड़िया अजकल शादियां हैं इसी किस तरीके का रस्म रिवाज आ अस्सलाम वालेकुम भाई वसीम वालेकुम सलाम जी भाई वसीम सो शादी की कितना अरसा हुई ये जी को 12 साल हो गया 12 साल पुराना जनाब की जनाब इस अजवाजी जिंदगी च मुंसलिक होया वा हुन असां इन्हां कोलों मजीद पुछने आ जिले शादी की किस तरीके रस्म रिवाज से आज तो माशाल्लाह एक स्टेज और एक अपडेटेड चीज लगनी है उस दौर च क्या कोई सुरताल सी उस दौर च जनाब एक देसी जा माहौल होना सा ए नाई जड़ा सदे लाने ला होना ए बेड़े ने पिछकारा एक चौकी जी डाई होना सा ए जी महाराजा अगे आनो महाराज अगे जाना सा जी सजी लत अपुर करो सजी अपुर करो फिर जी दुई भी अपुर रखो फिर पैरों भार बेही जाओ जी फिर आई जाने से लोग तेल ठको ठक कोई जाड़ी कोई मुंह सही है बाद तेल शेल मली आवाम टुरी पैनी थी फिर आया जी हूं बुन लो पिछा ले आया गाना जे सही उधर ले जो फिर कुर्सी डाई देने से कोल भेज जो आजकल था माशाल्लाह वीआईपी सिस्टम आ कुर्सियों पर भेज जो सजा पैर पहले रखा जाना या खब्बा इसी इतना कोई इतराज नहीं होना जड़ा मर्जी रखी सही है सजा वै या खब्बा वै दो बराबर रखी हो मजीद जरा अपने तेल लाने ला रस्म बाकी वो जी चूड़ जी होनी होनी सी ਉਹ ਚੂੜ ਨਾਈ ਵਗੈਰਾ ਖੋਲਨੇ ਹੋਣੇ ਉਹ ਰਸਮ ਰਿਵਾਜ ਜਿਹਾ ਵੀ ਥੇ ਕੇ ਖਤਮ ਹੈ ਇਸ ਉਹ ਤਕਰੀਬਨ ਉਹਨੂੰ ਖਤਮ ਹੈ ਇਹ ਉਸੇ ਚੱਕਾ ਹੋਣਾ ਨਾਈ ਦਾ ਚੂੜ ਖੋਲਣਾ ਉਸੇ ਪਤ ਸਖੋ ਨਾ ਨਹੀਂ ਕਿਸੀ ਉਹ ਸਗਣ ਜਾਹਣੇ ਦਾ ਵਿੱਚ ਕੋਈ ਕਪੜੇ ਛਪੜੇ ਹੋਣੇ ਕੋਈ ਸਾਫੀ ਖੋਪਾ ਹੋਣਾ ਮੈਂ ਕੋ ਬੁੱਢੀਆਂ ਨੇ ਖਾਣਾ ਲਈ ਚੀਜ਼ਾਂ ਕਪੜਿਆਂ ਨਾਲ ਜੋੜਾ ਆਈ ਕੋ ਸੀ ਵਿੱਚ ਕੋਈ ਬੁੱਢੀਆਂ ਗਲਾਸ ਭਾਈ ਹੋਣੀਆਂ ਵਿੱਚ ਬਾਕੂ ਪਰਨਾ ਸ਼ਰਨਾ ਹੋਣਾ ਆਈਆ ਕਿ ਦਾਦ ਆਸਤੀ ਪੂਰੇ ਚੁਕਾਏ ਪੈਸੇ ਬੱਦੇ ਹੋਣੇ ਆਈਆ ਕਿ ਜੋੜਾ ਅੱਛਾ ਦਾਦ ਦਾਦ ਸਾਰੇ ਗਰਾਣ ਹੈ ਨਹੀਂ ਹੈ ਦਾਦ ਨੇ ਵਾਲਾਂ ਸੋ ਦੱਸੇ ਚੁਕਾ ਇਹ ਸਾਰੇ ਇਲਾਕੇ ਨੇ ਨਾਈ ਹੈ ਜਿਹਨੇ ਮਾਸ਼ਾਅੱਲਾ ਜਿਲ੍ਹਾ ਮੈਂ ਵੀ ਅਜਵਾਜੀ ਜ਼ਿੰਦਗੀ 'ਚ ਮੁਨਸਲਿਕ ਹੋਇਆ ਸਰ ਮੈਂ ਉਹਨਾਂ ਨੇ ਸਰਕਾਰਪੁਰ ਸਾਂ ਠੀਕ ਹੈ ਔਰ ਸਾਰਾ ਵੀ ਸਗਨ ਸ਼ਗਨ ਉਹਨਾਂ ਹੀ ਖੋਲਿਆ ਸਰ ਸਾਰੀਆਂ ਚੀਜ਼ਾਂ ਉਹਨਾਂ ਚੁਕੇ ਕਿੰਨੀਆਂ ਸੀ ਅਸਾਂ ਵੀ ਸੱਜਾ ਪੈਰ ਅਪਰ ਰੱਖੇ ਸਾਂ ਅਸਾਂ ਉਹਲਾ ਸਾਡੇ ਦੌਰ 'ਚ ਇਹ ਸਿਸਟਮ ਇਤਨਾ ਨਹੀਂ ਸਾ ਵੈਸੇ ਤਾਂ ਇਸਕੀ ਕਾਫੀ ਅਰਸਾ ਹੋਇਆ ਸਟੇਜ ਵਗੈਰਾ ਸਟਾਰਟ ਹੋਇਆ ਲੇਕਿਨ ਸਾਡੇ ਗ੍ਰਾਮ 'ਚ ਜਿਹੜਾ ਰਸਮ ਰਿਵਾਜ ਆਇਆ ਇਸਕੀ ਬਹੁਤ ਸ਼ਾਰਟ ਟਾਈਮ ਹੋਇਆ ਤਾਂ ਮਜ਼ੀਦ ਕਿਆ ਹਨੇ ਹੋ ਕਿ ਇਸ ਤਰੀਕੇ ਤੁਸੀਂ ਇਸ ਚੀਜ਼ ਕੀ ਪਸੰਦ ਕਰ ਰਹੇ ਹੋ ਕਿ ਜਿਹੜੀ ਸਾਬਕਾ ਸੀ ਉਸਕੀ ਪਸੰਦ ਕਰ ਰਹੇ ਹੋ ਉਹ ਠੀਕ ਸਾ ਜੀ ਦੇਸੀ ਜਾ ਮਾਹੌਲ ਸਾ ਸ਼ਾਟ ਜਾ ਕੰਮ ਮੁੱਕੀ ਜਾਣਾ ਸਾ ਤਾਂ ਇੱਥੇ ਦੇਖਦਾ ਸਾਹ ਹੂਆ ਕੁਸਾਲਾ ਕੁਰਸੀ ਭਰੀ ਕੁੱਠੋ ਦੁਆ ਬੋ ਤਰੀਆ ਬੋ ਟਾਈਮ ਲੱਗੀ ਜਾਣਾ ਹੁਣ ਜ਼ਹਿਰੀ ਗੱਲ ਹੀ ਫਿਰ ਵਿਸਤਾਰ ਭੇਜ ਜਾਣਾ ਬੰਦਾ ਤਾਂ ਉਸ ਤਰ੍ਹਾਂ ਥੋੜ੍ਹਾ ਈਜ਼ੀ ਮੁੱਕੀ ਜਾਣਾ ਸਾ ਸ਼ਾਟ ਕਾਟ ਕੀ ਅੱਗੇ ਉੱਥੇ ਨਾਲ ਜੁੰਨਾ ਵਾਲੀ ਗੱਲ ਇੱਧਰ ਬੋ ਉੱਧਰ ਬੋ ਬਸ ਸਾਰੇ ਗਾਰੀ ਚੱਕਰ ਮਾਰੀ ਖਲੀ ਜਾਣੇ ਸੇ ਛੱਟੀ ਝੋਲੀ ਤੇ ਸਾਰੇ ਨੰਬਰ ਸਾਰਿਆਂ ਨੇ ਵੀਡੀਓ ਵਿੱਚ ਹੋਏਗੀ ਸ਼ਾਮੋ ਜੀ ਦਾ ਪੈਸੇ ਦਿੱਤੇ ਦਾ ਲਾਣੇ ਵਾਲਾ ਜੀ ਸਹੀ ਹੋਈ ਜਾਂਦਾ ਉਹ
ਉਹ ਜਿਹੜੇ ਪੈਸੇ ਦਿੱਤੇ ਜਾਣੇ ਸੀ ਉਹ ਕੁਛ ਦਿੱਤੇ ਜਾਣੇ ਸੀ ਉਹ ਜਿਹੜਾ ਸਾਡਾ ਨਾ ਹੀ ਹੋਣਾ ਨਾ ਸੱਦੇ ਲੈਣਾ ਇਹ ਉਹ ਕੁਛ ਦਿੱਤੇ ਜਾਣੇ ਇਹ ਤੇਲ ਮਹਿੰਦੀ ਨਹੀਂ ਗੱਲ ਕਰੀ ਦੀ ਹਾਸਾਂ ਬੱਲੀ ਮਹਿੰਦੀ ਨਹੀਂ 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 ਉਹ ਜਿਹੜੇ ਤੇਲ ਲਾਣੇ ਵਾਲੇ ਬਣੇ ਨਾ ਪੈਸੇ ਟੁਕਰੀ ਵਿੱਚੋਂ ਉਹ ਨਈਆ ਕੀ ਦਿੱਤੇ ਬਿਲਕੁਲ ਯਾਨੀ ਕਿ ਤੇਲ ਮਹਿੰਦੀ ਪੁ ਜਿਹੜੇ ਦਿੱਤੇ ਜਾਣੇ ਸੀ ਤਾਂ ਬਾਕੀ ਵਲੀਮੇ ਲੈ ਉਹ ਖੈਰ ਬੰਦੇ ਆਪ ਹੀ ਰੱਖਣੇ ਹੋਣੇ ਸੀ ਉਹ ਤਾਂ ਮਾਲਕਾਂ ਨੇ ਹੋਣੇ ਉਹ ਉਹਨਾਂ ਖਰਚਾ ਕੀਤਾ ਸਹੀ ਹੋ ਗਿਆ ਅੱਛਾ ਮਜ਼ੀਦ ਸਾਡੇ ਕੋਲ ਮੌਜੂਦ ਹੈ ਭਾਈ ਗੁਰਸ਼ਾਦ ਔਰ ਇਨਸ਼ਾਅੱਲਾ ਅਸ਼ਨੇ ਵਾਲੇ ਟਾਈਮ ਵਿੱਚ ਅਸ਼ਨੇ ਵਾਲੇ ਟਾਈਮ ਵਿੱਚ ਅਜ਼ਵਾਜੀ ਜ਼ਿੰਦਗੀ ਵਿੱਚ ਮੁਨਸਲਿਕ ਹੋ ਸਨ ਅੱਜ ਨਹੀਂ ਵੀਡੀਓ ਅਗਰ ਤੁਸੀਂ ਪਸੰਦ ਆਈ ਤਾਂ ਤੁਸੀਂ ਅਸੰਗੀ ਕਮੈਂਟ ਕਰਕੇ ਲਾਜ਼ਮੀ ਦੱਸਣੀ ਹੈ ਕਿ ਤੁਹਾਨੂੰ ਇਹ ਵੀਡੀਓ ਸਾਰੀ ਪਸੰਦ ਆਈ ਰਹੀ ਕਿ ਨਹੀਂ ਬੇਸਿਕਲੀ ਸਾਡੀ ਵੀਡੀਓ ਦਾ ਮਕਸਦ ਇਹ ਹੋਣਾ ਤੁਸੀਂ ਇੱਕ ਤਾਂ ਆਪਣੇ ਇਲਾਕੇ ਨੇ ਥੋੜ੍ਹਾ ਇੱਕ ਵਿਜ਼ਿਟ ਕਰਾਈ ਛੋੜਾ ਬਾਕੀ ਗ੍ਰਾਂ ਨੇ ਰਸਮ ਰਿਵਾਜ਼ ਦੱਸੀ ਛੋੜਾਂ ਔਰ ਤੀਸਰਾ ਇਹ ਕਿ ਅਸੀਂ ਅਗਰ ਛੋਟੀਆਂ ਛੋਟੀਆਂ ਸਾਰੀਆਂ ਖੁਸ਼ੀਆਂ ਤਾਂ ਉਸ ਵਿੱਚ ਤੁਸੀਂ ਵੀ ਸ਼ਰੀਕ ਕਰੀ ਕਿ ਨਾ ਬਾਕੀ ਅਗਰ ਸਾਡੀ ਵਜ੍ਹਾ ਤੁਸੀਂ ਚਿਹਰੇ ਪਰ ਮੁਸਕਰਾਹਟ ਆ ਜਾਣੀ ਤਾਂ ਅਸਾਂ ਇਸ ਚੀਜ਼ ਨੇ ਇੰਤਹਾਈ ਖੁਸ਼ੀ ਹੋਣੀ ਅੱਛਾ ਭਾਈ ਗੁਰਸ਼ਾਦ ਨੂੰ ਅਸਾਂ ਇਹ ਚੀਜ਼ ਪੁੱਛਣੀ ਹੈ ਕਿ ਇਹ ਜਿਹੜੀ ਸ਼ਾਦੀ ਕਰ ਸੁਣ ਉਸ ਵਿੱਚ ਕਿਆ ਕਰ ਸੁਣ ਇਹ ਮਾਡਰਨ ਜਿਹੜਾ ਸ਼ਾਦੀ ਦਾ ਸਿਸਟਮ ਆ ਇਸ ਕੀ ਆਪਣਾ ਸੁਣ ਜਾਂ ਦਾਤ ਰੰਗੀ ਬਣਾ ਸੁਣ ਜੀ ਭਾਈ ਗੁਰਸ਼ਾਦ ਸਭ ਤੋਂ ਪਹਿਲਾਂ ਅਸਲਾਮ ਵਾਲੇਕੁਮ ਵਾਲੇਕੁਮ ਸਲਾਮ ਜੀ ਹਾਂ ਹੁਣ ਤੁਸੀਂ ਇਹ ਗੱਲ ਦੱਸੋ ਕਿ ਜਿਹੜੀ ਅੱਗੇ ਤੁਸੀਂ ਇਨਸ਼ਾਅੱਲਾ ਅਜ਼ਵਾਜੀ ਜ਼ਿੰਦਗੀ ਸੋ ਅੱਗੇ ਮੁਨਸਲਿਕ ਹੋ ਸੋ ਤੁਸੀਂ ਪੁਰਾਣੀ ਜ਼ਿੰਦਗੀ ਕੀ ਜਿਹੜਾ ਰਸਮ ਰਿਵਾਜ ਹੈ ਉਹਨਾਂ ਕੀ ਦੁਬਾਰਾ ਆਨ ਕਰ ਸੋ ਜਾਂ ਫਿਰ ਇਹ ਸਟੇਜ ਬਣਵਾ ਸੋ ਇਸਦੀ ਅਪਡੇਟਿਡ ਬਣਵਾ ਸੋ ਫਰੈਸ਼ ਫਲਾਵਰ ਵਾਲਾ ਬਣਵਾ ਸੋ ਕਿਆ ਕਰੋ ਨਹੀਂ ਇਹ ਨਵੇਂ ਮਾਡਰਨ ਦੌਰ ਨੂੰ ਅਸੀਂ ਨਾ ਜੀ ਮਜ਼ੀਦ ਅਗਰ ਤੁਸੀਂ ਯਾਦ ਹੋਇਆ ਤਕਰੀਬਨ ਅੱਜ ਦੀ ਡੇਢ ਦੋ ਮਹੀਨੇ ਪਹਿਲੇ ਅਸੀਂ ਵੀਡੀਓ ਬਣਾਈ ਸੀ ਭਾਈ ਜ਼ਫਰ ਹੋਣੀ ਵੀਵਰਸ ਲਾਜ਼ਮੀ ਦੇਖੀ ਉਸ ਦੇਸੀ ਮਾਹੌਲ ਦੇਸੀ ਸ਼ਾਦੀ ਉਸੀ ਚ ਪੰਚਾਰੇ ਸੇ ਅਸਾਂ ਇੱਕ ਵੀਡੀਓ ਬਣਾਈ ਸੀ ਉਸੀ ਚ ਨਾ ਅਸੀਂ ਦੋ ਤਰੇ ਮਿੰਟ ਟਾਈਮ ਦਸ ਤਕਰੀਬਨ ਡੇਢ ਇੱਕ ਮਹੀਨਾ ਗੁਜ਼ਰੀ ਚੁੱਕਿਆ ਡੇਢ ਮਹੀਨਾ ਬਾਕੀ ਆ ਹੁਣ ਸੁਕਾ ਨੇ ਜਿਹੜਾ ਟਾਰਗੇਟ ਆ ਡੇਢ ਮਹੀਨੇ ਕੰਪਲੀਟ ਕਰੀ ਕਿ ਸੋਈ ਆ ਨਹੀਂ ਉਹ ਗਲਤੀ ਨਾਲ ਦੋ ਤਰੇ ਮਹੀਨੇ ਨਿਕਲੇ ਕਿਸੇ ਦੋ ਤਰੇ ਸਾਲ ਆ ਯਾਨੀ ਕਿ ਇਹਨਾਂ ਦੀ ਸ਼ਾਦੀ ਕੀ ਜਾਂ ਮਜ਼ੀਦ ਦੋ ਤਰੇ ਸਾਲ ਅਸਾਂ ਆ ਹੀ ਸਕਣੇ ਕਿ ਬਾਕੀ ਬਰਕਫ ਜੀ ਅੱਜ ਦੀ ਵੀਡੀਓ ਤੁਸੀਂ ਕੀ ਕੈਸੀ ਲੱਗੀ ਤੁਸੀਂ ਜ਼ਰੂਰ ਦੱਸੋ ਅਸਾਂ ਕੀ ਕਮੈਂਟ ਕਰਦੇ ਦੱਸੋ ਸਾਡੀ ਵੀਡੀਓ ਕੀ ਲਾਈਕ ਕਰ ਸੋ ਸ਼ੇਅਰ ਕਰ ਸੋ ਔਰ ਆਪਣੀ ਬਾਕੀ ਫਰੈਂਡਸ ਐਂਡ ਫੈਮਿਲੀ ਨਾਲ ਲਾਜ਼ਮੀ ਸ਼ੇਅਰ ਵੀ ਕਰ ਸੋ ਔਰ ਮਜ਼ੀਦ ਇਸ ਵੱਲ ਨਾਲ ਕਿ ਸਾਬਕਾ ਸ਼ਾਦੀਆਂ ਅਗਰ ਮਜ਼ੀਦ ਕੋਈ ਇਸੀ ਚ ਹੋਰ ਰਸਮ ਰਿਵਾਜ ਹੋਣੇ ਸੀ ਤੁਹਾਨੂੰ ਸੰਗੀ ਉਹ ਵੀ ਲਾਜ਼ਮੀ ਦੱਸਣੇ ਔਰ ਅਗਰ ਹੋਰ ਕੋਈ ਰਸਮ ਰਿਵਾਜ ਹੋਣੇ ਸੀ ਉਹ ਇਸ ਲਾਜ਼ਮੀ ਦੱਸਣੇ ਤਾਂ ਬਾਕੀ ਸਾਡੀ ਵੀਡੀਓ ਸਹੀ ਕੈਸੇ ਨਹੀਂ ਲੱਗੀ ਇਸ ਨੂੰ ਕਮੈਂਟ ਕਰੀ ਲਾਜ਼ਮੀ ਦੱਸੇ ਤਾਂ ਮਜ਼ੀਦ ਇਗਲੀ ਅਗਲੀ ਮਜ਼ੀਦ ਕੁਛ ਨਈ ਵੀਡੀਓ ਨਾਲ ਹਾਜ਼ਰ ਹੋਸਾਂ ਤਾਂ ਤਬ ਤੱਕ ਅਸਤੇ ਅੱਲਾ ਸੁਣਨੇ ਵਾਲਾ ਰੱਖ ਤੇ ਆਵੇ ਕਰੀ ਇੰਨਾ ਕਿ ਤੂੰ ਇੱਕ ਅਹਿਸਾਨ ਵੇ ਉਮੀਦ ਕਦੇ ਸਾਥ ਨੀ ਉਹ ਛੱਡੇਗਾ ਜਾਣ ਵਾਲ ਕੇ ਤੂੰ ਜਾਣ ਨੀ ਉਹ ਫੱਟੇਗਾ ਜੇ ਰਾਤ ਨੂੰ ਜਾਣਾ ਬਾਹਰ ਤਾਂ ਮੁੰਡੇ ਨਾਲ ਰੱਖਿਆ ਕਰ ਮੇਰਾ ਤੂੰ ਹੀ ਤੂੰ ਤਾਂ ਹੈ ਤੂੰ ਆਪਣਾ ਖਿਆਲ ਰੱਖਿਆ ਕਰ ਮੇਰਾ ਤੂੰ ਹੀ ਤੂੰ ਤਾਂ ਹੈ ਤੂੰ ਆਪਣਾ ਖਿਆਲ ਰੱਖਿਆ ਕਰ ਸਖੀਆਂ ਨੇ ਮੈਨੂੰ ਮੇਰੇ ਮਾਰ ਦੀਆਂ ਬੁੱਧੀਆਂ ਨੇ ਚੰਨਾ ਗੱਲਾਂ ਪਿਆਰ ਦੀਆਂ ਸ਼ਾਮ ਨੂੰ ਤੂੰ ਕਿੱਥੇ ਕਿਹਦੇ ਨਾਲ ਹੁੰਦਾ ਆ ਵੇਖੀਆਂ ਮੈਂ ਫੋਟੋਆਂ ਵਿਕਾਰ ਦੀਆਂ ਮੈਨੂੰ ਡਰ ਜਿਹਾ ਲੱਗਦਾ ਏ ਦਿਲ ਟੁੱਟ ਨਾ ਜਾਏ ਵਿਚਾਰਾ ਹੋਣੇ ਲੱਗਦੇ ਨਾਲੇ ਖੜਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ ਆਪਾਂ ਦੋਨੋਂ ਜਾਣੇ ਇਕੱਠੇ ਕਿੰਨੇ ਸੋਹਣੇ ਲੱਗਦੇ ਵੇ ਨਾਲੇ ਖੜਕੇ ਤਾਂ ਦੇਖੀ ਕਿੰਨੇ ਸੋਹਣੇ ਲੱਗਦੇ ਤੈਨੂੰ ਦੇਖਦੀਆਂ ਅੱਖੀਆਂ ਚਾਹੁੰਦੀਆਂ ਨੇ